ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਵਾਰ ਕਰਨਾ ਨੀ, ਚੜ ਕੇ ਆਏ ਦਾ ਲਿਹਾਜ਼ ਨੀ ਕਰਨਾ। ਸਿੰਘਾਂ ਦੇ ਹੱਥ ਵਿੱਚ ਕਰਛਾ ਵੀ ਹੈ, ਸਿੰਘ ਦੇ ਹੱਥ ਵਿੱਚ ਵਰਛਾ ਵੀ ਹੈ। ਭੁੱਖਿਆਂ ਲਈ ਦੇਗ ਪੱਕੀ, ਚੜ ਕੇ ਆਏ ਲਈ ਤੇਗ ਪੱਕੀ। ਸ਼ੈਤਾਨ ਵਰਤੀ ਸਮਾਜ ਚ ਅਮਨ ਸ਼ਾਂਤੀ ਨੂੰ ਅੱਗ ਲਾਉਣ ਵਾਲੀਆਂ, ਭਾਈਚਾਰਕ ਸਾਂਝ ਨੂੰ ਤਾਰ ਤਾਰ ਕਰਨ ਵਾਲੀਆਂ ਤਾਕਤਾਂ ਨੂੰ ਪੰਥ ਦੀ ਚੇਤਾਵਨੀ ਹੈ। ਆਪਣੀ ਮੰਦ ਬੁੱਧੀ, ਚੋਰ ਕਮਲੇ ਰਮਲੇ ਸਭ ਸਾਂਭ ਕੇ ਰੱਖੋ, ਕਿਉਂਕਿ ਹੁਣ ਸੌਦੇ ਲੱਗ ਰਹੇ ਨੇ ਸੌਦੇ। ਬਮਾਲ ਦਾ ਢਾਡੀ ਜੱਥਾ, ਮੇਰੇ ਸਾਥੀ ਸੁਖਪਾਲ ਸਿੰਘ, ਪ੍ਰਭਜੋਤ ਸਿੰਘ, ਜਸਪਾਲ ਸਿੰਘ, ਸੋਢੀ ਦਿੱਲੀ ਵਾਲੇ ਨੇ ਜਿਸ ਤਰ੍ਹਾਂ ਲਿਖਿਆ, ਬੜੀ ਦੇਰ ਤੋਂ ਸਾਜ਼ਿਸ਼ਾਂ ਰਚ ਰਚ ਕੇ ਕੀਤਾ ਘੋਰ ਅਪਰਾਧ ਬੇਅਦਬੀਆਂ ਦਾ। ਸੋਢੀ ਦਿੱਲੀ ਵਾਲਿਆ, ਗਾਟੇ ਲਾਉਣਗੇ ਸਿੰਘ, ਰੱਖਿਆ ਕਦੇ ਖਿਆਲ ਨੀ ਪਦਵੀਆਂ ਦਾ। ਦੋਸਤਾਂ ਨੇ ਹੱਦ ਹੀ ਮੁਕਾ ਦਿੱਤੀ ਸੀ, ਬੇਅਦਬੀ ਤਾਂ ਆਮ ਹੀ ਬਣਾ ਦਿੱਤੀ ਸੀ। ਦੋਸਤਾਂ ਨੇ ਹੱਦ ਹੀ ਮੁਕਾ ਦਿੱਤੀ ਸੀ, ਬੇਅਦਬੀ ਤਾਂ ਆਮ ਹੀ ਬਣਾ ਦਿੱਤੀ ਸੀ। ਪੱਤ ਪਿਓ ਦੀ ਜੇ ਰੋਲ ਦੇ ਸਾਹਮਣੇ, ਸੋਚ ਕੇ ਹੀ ਕਰੀਓ ਬੇਅਦਬੀ।